काफ़ी लंबे समय तो बहुत सारिया जो सुझाव आ रहे सन कि श्रोमणी गुरद्वारा प्रबंधक कमेटी जो साड़िया बुक्स छपदिया ने जेड़े कोई उन्होंने रल कड होया जा कोई मिलावट हुई है जा कोई गलत गल छप गई है उन्हों कई बार असी बंद कर दें तो मुड़ के छपाई नहीं हो सकती। एक तो जड़िया किताबों की छपाई रुकी हुई है जिन्हां दे विच कोई कमी है उन्हों पूरा करने वास्ते तो जड़ियाँ रुकिया ने छपाइया तो बहुत लंबे समय तो नहीं छप सकिया उन्हां दी छपाई जड़ी है वो रेगूलर करके कौम के हत्थां विच दित्तियां जाण। ये संबंध में क्योंकि कई सानू विचार आए सन तो कई असी महसूस किया कि बहुत थावां दे उत्ते घाट पाई गई जिस तरह कई किताबां ऐसियां ने जिहड़ियां 10-10 साल तो मुड़ के छपाई नहीं हो सकी ते कुछ ऐसिया ने जिन्हां दे विच कोई किंतू परंतु होया कोई गलत चीज़ विच पै गई उहदी सुधाई करवाउण वास्ते ते जिहड़ियां रुकिया हुई ने उहनां नूं रैगूलर छपाउण वास्ते इहदे संबंध विच जिहड़ियां विचारां सी ਉਹ ਕਰਨ ਵਾਸਤੇ ਵੀ ਅਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕਿਹੜੀਆਂ ਕਿਤਾਬਾਂ ਨਵੀਆਂ ਐਡ ਕਰ ਸਕਦੇ ਹਾਂ ਕਿਹੜੀਆਂ ਕਿਤਾਬਾਂ ਨੂੰ ਅਸੀਂ ਛਾਪ ਕੇ ਕੌਮ ਤੱਕ ਪਹੁੰਚਾਈਏ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਖੋਜ ਇਤਿਹਾਸ ਦੇ ਵਿਭਾਗ ਦੇ ਵਿੱਚ ਕੀ ਕਾਰਜ ਕਰੇ ਜਿਹਦੇ ਨਾਲ ਅਸੀਂ ਹੋਰ ਮਜ਼ਬੂਤੀ ਫੜ ਸਕੀਏ। ਅਸੀਂ ਆਪਣੇ ਚੈਨਲਾਂ ਰਾਹੀਂ ਆਪਣੇ ਮਾਧਿਅਮ ਰਾਹੀਂ ਅਸੀਂ ਇਤਿਹਾਸ ਕਿਹੜਾ ਜ਼ਰੂਰੀ ਸਮਝਦੇ ਹਾਂ ਕਿ ਜਿਹੜਾ ਕੌਮ ਦੇ ਹਰ ਹਿਰਦੇ ਵਿੱਚ ਵਸ ਜਾਵੇ। ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਨ ਉਹ ਸਾਡੇ ਅੱਜ ਅਸੀਂ ਡਿਸਕਸ ਕੀਤੀਆਂ ਕਿ ਕਈਆਂ ਦੀਆਂ ਜਿਹੜੀਆਂ ਇਤਿਹਾਸ ਵਿੱਚ ਲਿਖਣ ਅਤੇ ਸਾਂਭਣ ਵਿੱਚ ਵਿਅਕਤੀਆਂ ਨੇ ਯੋਗਦਾਨ ਪਾਇਆ ਸੰਸਥਾਵਾਂ ਨੇ ਉਹਨਾਂ ਦੀ ਮਨਸ਼ਾ ਦੇ ਸੰਬੰਧ ਵਿੱਚ ਜਿਹੜੇ ਵਿਚਾਰ ਸੀ ਉਹਨਾਂ ਨੂੰ ਵਿਚਾਰਾਂ ਨੂੰ ਅਸੀਂ ਸਿਧਾਂਤਕ ਤੌਰ 'ਤੇ ਸੰਕਲਪ ਦੇ ਨਜ਼ਰੀਓਂ ਖਰੀਆਂ ਉਤਰਦੀਆਂ ਹਨ ਕਿ ਨਹੀਂ ਉਤਰਦੀਆਂ ਕਿਉਂਕਿ ਜੋ ਵੀ ਅਥੈਂਟਿਕ ਛਪਾਈ ਹੈ ਇਹ ਜਿਹੜੀ ਮੇਨ ਨਿਕਲ ਕੇ ਆਈ ਹੈ ਕਿ ਇਤਿਹਾਸ ਸਾਰਿਆਂ ਨੂੰ ਪੜ੍ਹਿਆ ਜਾਵੇ ਖੋਜਿਆ ਜਾਵੇ ਅਤੇ ਆਪਣੀ ਟੀਮ ਜਿਹੜੀ ਹੈ ਉਹ ਖੋਜ ਕੇ ਅਥੈਂਟਿਕ ਜਿਹੜਾ ਇਤਿਹਾਸ ਹੈ ਇਹ ਨਹੀਂ ਕਈ ਵਾਰੀ ਕਈ ਲਿਖਾਰੀ ਲਿਖਦੇ ਆ ਜੀ ਇਹ ਚੀਜ਼ 2000 ਇਹ 1604 ਹੋਈ ਕੋਈ ਕਹਿੰਦਾ ਨਹੀਂ 1606 'ਚ ਹੋਈ ਕੋਈ ਕਹਿੰਦਾ ਨਹੀਂ 1608 'ਚ ਹੋਈ ਉਹ ਚੀਜ਼ਾਂ ਜਿਹੜੀਆਂ ਖੋਜ ਕਰਕੇ ਜਿਹੜਾ ਅਥੈਂਟਿਕ ਇਤਿਹਾਸ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕਿਤਾਬਾਂ ਵਿੱਚ ਛਾਪਿਆ ਜਾਏ ਤਾਂ ਜੋ ਉਹ ਜਿਹੜਾ ਇਤਿਹਾਸ ਜਿਹੜਾ ਜਦੋਂ ਵੀ ਕੋਈ ਕਲਿੱਕ ਕਰਕੇ ਤੁਹਾਡੇ ਮੀਡੀਆ ਰਾਹੀਂ ਦੇਖਣਾ ਚਾਹੇ ਤੁਹਾਡੀ ਵੈਬਸਾਈਟ ਤੋਂ ਦੇਖਣਾ ਚਾਹੇ ਤਾਂ ਉਹਦੇ 'ਚ ਕੋਈ ਸ਼ੰਕਾ ਨਾ ਰਹਿ ਜੇ ਕਿ ਇਤਿਹਾਸ ਦੇ ਵਿੱਚ ਸੱਚਾਈ ਹੈ ਕਿ ਝੂਠੀ ਹੈ। ਉਹਨੂੰ ਇਹ ਲੱਗੇ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਉਹ ਸੱਚ ਹੈ ਉਹਦੇ 'ਤੇ ਮੋਹਰ ਲੱਗ ਜਾਣੀ ਚਾਹੀਦੀ ਹੈ। ਖੋਜ ਇਸ ਤਰ੍ਹਾਂ ਕਰਵਾ ਕੇ ਉਹਨੂੰ ਪੂਰੀ ਬਕਾਇਦਾ ਉਹਨੂੰ ਫਾਈਨਲ ਕਰਕੇ ਉਹ ਦੱਸਿਆ ਜਾਵੇ ਔਰ ਹਰ ਜਿਹੜੀ ਲਿਖਤ ਹੈ ਉਹਦੇ ਵਿੱਚੋਂ ਗੁਰੂ ਪ੍ਰਤੀ ਸ਼ਰਧਾ ਸਿਧਾਂਤ ਮਰਿਆਦਾ ਪਰੰਪਰਾਵਾਂ ਉਹ ਜਿਹੜਾ ਸਤਿਕਾਰ ਉਹ ਝਲਕਦਾ ਨਜ਼ਰ ਆਵੇ ਕੋਈ ਉਹਦੇ 'ਚੋਂ ਐਸੀ ਨਾ ਸਮੈਲ ਆਵੇ ਜਿਹਦੇ ਨਾਲ ਕਿਸੇ ਵੀ ਬਸ਼ਰ ਦੇ ਕਿਸੇ ਵੀ ਬੱਚੇ ਦੇ ਮਨ 'ਤੇ ਕੋਈ ਸ਼ੰਕਾ ਪੈਦਾ ਹੋ ਜਾਵੇ ਜਾਂ ਉਹਦਾ ਗੁਰੂ ਪ੍ਰਤੀ ਸਤਿਕਾਰ ਵਿੱਚ ਕੋਈ ਕਮੀ ਆ ਸਕੇ। ਸੋ ਇਹ ਧਿਆਨ ਜਿਹੜਾ ਉਹ ਰੱਖਣਾ ਬਹੁਤ ਜ਼ਰੂਰੀ ਹੈ। ਸੋ ਇਹ ਸਾਰੀਆਂ ਗੱਲਾਂ ਜਦੋਂ ਦੇਖੀਆਂ ਕਿ ਵਿਚਾਰਾਂ ਕਰਨ ਲਈ ਅਸੀਂ ਜਿਹੜੇ 100 ਸਾਲ ਪੂਰੇ ਕਰ ਰਹੇ ਹਾਂ 100 ਸਾਲ ਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਤਿਹਾਸ ਹੈ ਇਹਨੂੰ ਇਕੱਠਾ ਕਰਨ ਵਾਸਤੇ ਜਿੰਨੀਆਂ ਉਸ ਵੇਲੇ ਤੋਂ ਲੈ ਕੇ 100 ਸਾਲ ਦੀਆਂ ਪੰਥਕ ਪ੍ਰਕਾਸ਼ਨਾਵਾਂ ਹੋਈਆਂ ਭਾਵੇਂ ਉਹ ਕੋਈ ਅਖਬਾਰਾਂ ਦੀ ਗੱਲ ਸੀ ਭਾਵੇਂ ਕੋਈ ਕਿਸੇ ਰਸਾਲੇ ਦੀ ਗੱਲ ਉਹਨਾਂ ਸਾਰਿਆਂ ਨੂੰ ਇਕੱਤਰ ਕੀਤਾ ਜਾਵੇ ਉਹਦੇ ਵਿੱਚੋਂ ਇਤਿਹਾਸਿਕ ਤੱਥ ਜਿਹੜੇ ਹੈ ਉਹ ਬਹੁਤ ਪੁਖਤਾ ਮਿਲ ਸਕਦੇ ਆ। ਅਖਬਾਰਾਂ ਵਿੱਚੋਂ ਅਸੀਂ ਕੋਈ ਵੀ ਦੇਖੋ ਕੰਮ ਕਰਦੇ ਹਾਂ ਅਖਬਾਰ ਵੀ ਛਪਦਾ ਉਹ 'ਚੋਂ ਮਿਲ ਸਕਦਾ ਕਿ ਉਹ ਕਦੋਂ ਹੋਇਆ ਕਿਸ ਤਰ੍ਹਾਂ ਹੋਇਆ ਇਤਿਹਾਸਿਕ ਤੱਥ ਜਿਹੜੇ ਆ ਉਹ ਤੋਂ ਮਿਲ ਸਕਦੇ ਆ। ਇਹ ਸਾਰੀਆਂ ਚੀਜ਼ਾਂ ਇਕੱਤਰ ਕਰਕੇ
ਸਾਨੂੰ ਫਿਰ ਉਸ ਖੋਜ ਤੋਂ ਚੱਲ ਕੇ ਆਪਣਾ ਇਤਿਹਾਸ ਜਿਹੜਾ ਉਹ ਇਕੱਠਾ ਕਰ ਲੈਣਾ ਚਾਹੀਦਾ ਅਤੇ ਆਪਣੀ ਵੈਬਸਾਈਟ 'ਤੇ ਵੀ ਪਾਉਣਾ ਚਾਹੀਦਾ, ਇੱਕ ਕਿਤਾਬ ਦੇ ਰੂਪ ਵਿੱਚ ਵੀ ਛਾਪ ਦੇਣੀ ਚਾਹੀਦੀ। ਸੋ ਇਸ ਢੰਗ ਦੇ ਨਾਲ ਜਿਹੜੀ ਜਿਹੜੇ ਇਤਿਹਾਸਕਾਰ ਹੈ ਉਹਨਾਂ ਨੂੰ ਮੌਲਿਕ ਤੌਰ ਦੇ ਉੱਤੇ ਉਹਨਾਂ ਨੂੰ ਜਾਣਿਆ ਜਾਵੇ, ਉਹਨਾਂ ਨੂੰ ਬੁਲਾਇਆ ਜਾਵੇ ਅਤੇ ਉਹ ਜਿਹੜੇ ਹੈ ਇਸ ਸੰਸਥਾ ਨਾਲ ਇੰਨਾ ਕੁ ਪਿਆਰ ਨਾਲ ਜੁੜ ਜਾਣ ਕਿ ਇਸ ਸੰਸਥਾ ਦਾ ਇਤਿਹਾਸ ਜਿਹੜਾ ਉਹ ਦੁਨੀਆ 'ਚ ਪਹੁੰਚ ਸਕੇ। ਸੋ ਇਹ ਜਿਹੜੀਆਂ ਚੀਜ਼ਾਂ ਸਰ ਅੱਜ ਦੀਆਂ ਬਹੁਤ ਡੂੰਘੇ ਵਿਚਾਰ ਕੀਤੇ ਗਏ ਹੈ ਅਤੇ ਇੱਕ ਜਿਹੜਾ ਸੁਝਾਅ ਅਸੀਂ ਪਹਿਲਾਂ ਹੀ ਜਿਹੜੇ ਅਸੀਂ ਕੰਮ ਕਰ ਰਹੇ ਹਾਂ 400 ਸਾਲਾਂ ਨੂੰ ਸਮਰਪਿਤ ਹੋ ਕੇ ਜਾਂ ਨਨਕਾਣਾ ਸਾਹਿਬ ਦੇ ਸਾਕੇ ਨੂੰ ਸਮਰਪਿਤ ਹੋ ਕੇ ਕਿ ਸ਼ਤਾਬਦੀਆਂ ਜਿਹੜੀਆਂ ਅਸੀਂ ਕਿੱਦਾਂ ਮਨਾਈਏ, ਵੱਖ ਵੱਖ ਥਾਵਾਂ ਦੇ ਉੱਤੇ ਸਮਾਗਮ ਕਰਨੇ, ਉਹਨਾਂ ਸਮਾਗਮਾਂ ਵਿੱਚ ਅਸੀਂ ਕੀ ਕਰਨਾ, ਕੀ ਕੌਮ ਨੂੰ ਦੇਣਾ, ਇਹਦੇ ਉੱਤੇ ਖਾਸ ਧਿਆਨ ਦਿੱਤਾ ਜਾਵੇ। ਅਸੀਂ ਕਿਉਂਕਿ ਮਹਿਸੂਸ ਕਰਦੇ ਹਾਂ ਕਿ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਪਹਿਲਾਂ ਜਦੋਂ ਅਸੀਂ ਦਾਖਲਾ ਕਰਦੇ ਹਾਂ ਕੋਈ 10 ਪੜ੍ਹਿਆ ਹੁੰਦਾ, ਕੋਈ 12 ਪੜ੍ਹਿਆ ਹੁੰਦਾ, ਸ਼ਾਇਦ ਉਹ ਗੁਰਮਤਿ ਪੜ੍ਹਾਈ 'ਤੇ ਜਾਣ ਜਾਂਦੇ ਹੈ ਲੇਕਿਨ ਉਹਦੀ ਪੇਸ਼ਕਾਰੀ ਦੁਨੀਆ ਵਿੱਚ ਕਰਨ ਵਾਸਤੇ ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ। ਇਹਦੇ ਲਈ ਮਹਿਸੂਸ ਕੀਤਾ ਗਿਆ ਕਿ ਜਿਹੜੇ ਯੂਨੀਵਰਸਿਟੀਜ਼ ਵਿੱਚ ਜਾਂ ਹਾਇਰ ਐਜੂਕੇਸ਼ਨ ਲੈ ਚੁੱਕੇ ਸਾਡੇ ਸਕੋਲਰਸ ਨੇ ਉਹਨਾਂ ਨੂੰ ਸਪੈਸ਼ਲ ਤੌਰ ਦੇ ਉੱਤੇ ਆਪਣੇ ਕੋਲ ਲੈ ਕੇ ਉਹਨਾਂ ਦੇ ਰਿਫਰੈਸ਼ਰ ਕੋਰਸ 'ਚ ਕਰਕੇ ਉਹਨਾਂ ਨੂੰ ਬਕਾਇਦਾ ਇੰਨਾ ਕੁ ਟ੍ਰੇਨ ਕੀਤਾ ਜਾਵੇ ਕਿ ਉਹ ਵਰਲਡ ਦੇ ਕਿਸੇ ਕੋਨੇ 'ਚ ਵੀ ਜਾ ਸਕਣ, ਵੱਖ ਵੱਖ ਭਾਸ਼ਾਵਾਂ 'ਚ ਇੰਨਾ ਕੁ ਐਕਸਪਰਟ ਕੀਤਾ ਜਾਵੇ ਕਿ ਉਹ ਘੱਟ ਤੋਂ ਘੱਟ ਕੋਈ 4-5 ਲੈਂਗੁਏਜ 'ਤੇ ਉਹ ਜਾਣਦੇ ਹੋਣ, ਜਿਸ ਲੈਂਗੁਏਜ ਵਿੱਚ ਜਾ ਕੇ ਜੇ ਕੋਈ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼ ਜਾਂ ਸੰਸਕ੍ਰਿਤ ਇਸ ਢੰਗ ਦੀ ਕੋਈ ਜਿਹੜੀਆਂ ਲੈਂਗੁਏਜ ਜਿਹੜੀਆਂ ਕਿ ਲੋਕਾਂ ਵਿੱਚ ਪ੍ਰਚਾਰੀਆਂ ਜਾ ਸਕਦੀਆਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਘਰ ਵਿੱਚ ਇਹ ਫਲਸਫਾ ਜਿਹੜਾ ਉਹ ਪਹੁੰਚ ਸਕੇ। ਇਹਦੇ ਸੰਬੰਧ ਵਿੱਚ ਬੜੀਆਂ ਉੱਤਮ ਵਿਚਾਰਾਂ ਆਈਆਂ। ਸੋ ਉਹ ਅਸੀਂ ਜਲਦੀ ਤੁਹਾਨੂੰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾਂ ਤੋਂ ਮਨਾਉਣ ਤੋਂ ਪਹਿਲਾਂ ਹੀ ਇਹ ਅਸੀਂ ਤੁਹਾਨੂੰ ਦੇਵਾਂਗੇ ਕਿ ਅਸੀਂ ਸਾਡੀਆਂ ਕੁਰਸੀਆਂ ਦੇ ਉੱਤੇ, ਵੱਡੀਆਂ ਕੁਰਸੀਆਂ ਦੇ ਉੱਤੇ, ਔਫਿਸਰ ਕੁਰਸੀਆਂ ਦੇ ਉੱਤੇ IAS, PCS, IPS ਜਿਹੜੇ ਉਹ ਸਿੱਖ ਬੈਠ ਸਕਣ ਅਤੇ ਸਿੱਖ ਸੋਚ ਵਾਲੇ ਬੈਠ ਸਕਣ, ਸਿੱਖ ਸਿਧਾਂਤ ਦੀ ਪਹਿਰੇਦਾਰੀ ਕਰਨ ਵਾਲੇ ਬੈਠ ਸਕਣ। ਬਹੁਤ ਜਲਦੀ ਇਹਦਾ ਕਿਉਂਕਿ ਖਾਕਾ ਤਿਆਰ ਹੋ ਗਿਆ, ਮੈਂ ਲਗਾਤਾਰ ਲੱਗੀ ਹੋਈ ਹਾਂ, ਉਹਦੀ ਪੂਰੀ ਤਿਆਰੀ ਹੋ ਰਹੀ ਹੈ, ਇੰਸਟੀਟਿਊਸ਼ਨ ਵੀ ਅਸੀਂ ਚੁਣ ਲਿਆ ਅਤੇ ਉਹਦਾ ਅਸੀਂ ਸਪੋਂਸਰ ਕਰਨ ਵਾਲੇ ਵੀ ਵਿਅਕਤੀ ਸਾਡੇ ਕੋਲ ਤਿਆਰ ਹੋ ਗਏ ਆ ਕਿ ਅਸੀਂ ਸਾਰਾ ਹੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਐਡਾ ਵੱਡਾ ਕਾਰਜ ਕਰ ਰਹੀ ਹੈ ਅਤੇ ਦਾਨੀਆਂ ਦਾ ਵੀ ਕੋਈ ਹਿਸਾਬ, ਖੁਸ਼ੀ ਕਰਨ ਵਾਲਿਆਂ ਦਾ, ਸਹਿਯੋਗ ਦੇਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ ਰਹਿ ਜਾਂਦਾ। ਸੋ ਮੈਂ ਸਮਝਦੀ ਹਾਂ ਕਿ ਉਹ ਸਾਰੀਆਂ ਚੀਜ਼ਾਂ ਬਹੁਤ ਜਲਦੀ 400 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮਾਗਮ ਕਰਨ ਤੋਂ ਪਹਿਲਾਂ ਉਹ ਜਿਹੜਾ ਬਕਾਇਦਾ ਸੰਸਥਾ ਜਿਹੜੀ ਹੈ ਉਹ ਚਾਲੂ ਕਰ ਦਿੱਤੀ ਜਾਏਗੀ ਤਾਂ ਜੋ ਅਸੀਂ ਕੌਮ ਨੂੰ ਕੁਝ ਅਸੀਂ ਜਵਾਬ ਦੇ ਹੋ ਸਕੀਏ। ਕਿਉਂਕਿ ਜਿੱਦਾਂ 500 ਸਾਲਾਂ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਸੀ 1978 ਦੇ ਵਿੱਚ, ਉਦੋਂ ਅਸੀਂ ਕਾਲਜਸ ਖੋਲ੍ਹੇ, ਹੁਣ ਜਿਹੜੇ ਸਾਡੇ ਕੋਲ ਕਾਲਜਸ ਨੇ, ਸਾਡੇ ਕੋਲ ਇੰਸਟੀਟਿਊਸ਼ਨਸ ਨੇ, ਇਹਦੇ ਵਿੱਚੋਂ ਅਸੀਂ ਕੌਮ ਨੂੰ ਵੱਡੀਆਂ ਚੀਜ਼ਾਂ ਦੇ ਸਕੀਏ, ਵੱਡਾ ਇਤਿਹਾਸ ਦੇ ਸਕੀਏ, ਵੱਡੀਆਂ ਇਹ ਕੌਮ ਦੇ ਕੋਲ ਕੀਮਤੀ ਜਿਹੜੇ ਹੈ ਉਹ ਸਕੋਲਰਸ ਪੈਦਾ ਹੋ ਸਕਣ, ਵੱਡੇ ਅਫਸਰ ਪੈਦਾ ਹੋ ਸਕਣ, ਇਹ ਕੌਮ ਵਾਸਤੇ ਸਾਡੇ, ਮੈਂ ਸਮਝਦੀ ਹਾਂ ਕਿ ਸਾਡੀ ਖੁਸ਼ ਨਸੀਬੀ ਹੋਵੇਗੀ। ਸੋ ਸ਼ਤਾਬਦੀਆਂ ਮਨਾਉਣੀਆਂ, ਬੜੇ ਵੱਡੇ ਸੁਝਾਅ ਆਏ ਹੈ, ਉਹਨੂੰ ਇੰਪਲੀਮੈਂਟ ਕਰਨ ਵਾਸਤੇ ਅਸੀਂ ਜੋ ਬਣਾਵਾਂਗੇ ਤੁਹਾਨੂੰ ਜਲਦੀ ਜਾਣਕਾਰੀ ਦਿੱਤੀ ਜਾਊਗੀ ਅਤੇ ਬਹੁਤ ਜਲਦੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਇਤਿਹਾਸਕ ਤੌਰ ਦੇ ਉੱਤੇ ਰਿਸਰਚ ਬੋਰਡ ਵਿੱਚ ਕਿ ਹੋਰ ਵੀ ਰਿਸਰਚ ਬੋਰਡ ਵਿੱਚ ਅਸੀਂ ਹੋਰ ਚੰਗੇ ਖੋਜ ਕਰਨ ਵਾਲੇ ਵਿਅਕਤੀ ਜਿਹੜੇ ਹੈ ਉਹ ਇਹਦੇ 'ਚ ਵਾਧਾ ਕੀਤਾ ਜਾਵੇ। ਧਾਰਮਿਕ ਸਲਾਹਕਾਰ ਕਮੇਟੀ ਜਿਹੜੀ ਹੈ ਉਹ ਇੰਨੀ ਕੁ ਯੋਗ ਬਣਾਈ ਜਾਵੇ ਕਿ ਜਿਹੜੇ ਸੱਚਮੁੱਚ ਹੀ ਜਾਣਦੇ ਹੋਣ ਕਿ ਕੌਮ ਜਿਹੜੀ ਹੈ ਬਹੁਤ ਮਹਾਨ ਹੈ, ਕੌਮ ਦਾ ਇਤਿਹਾਸ ਬੜਾ ਮਹਾਨ ਹੈ, ਕੌਮ ਦੀਆਂ ਕੁਰਬਾਨੀਆਂ ਬੜੀਆਂ ਮਹਾਨ ਹੈ, ਕੌਮ ਦਾ ਗ੍ਰੰਥ ਜਿਹੜਾ ਉਹ ਐਡਾ ਕੋਈ ਮਹਾਨ ਹੈ ਕਿ ਹਰ ਬਸ਼ਰ ਦੇ ਹਿਰਦੇ ਵਿੱਚ ਜਾਣੀ ਚਾਹੀਦੀ, ਉਹਦੀ ਸੋਚ ਜਿਹੜੀ ਜਾਣੀ ਚਾਹੀਦੀ। ਸੋ ਮੈਂ ਸਮਝਦੀ ਹਾਂ ਕਿ ਇਹ ਸਾਡੀ ਖੁਸ਼ੀ ਨਸੀਬੀ ਹੋਏਗੀ ਕਿ ਇਹਨਾਂ ਸ਼ਤਾਬਦੀਆਂ ਨੂੰ ਸਮਰਪਿਤ ਹੋ ਕੇ ਜੋ ਅੱਜ ਵਿਦਵਾਨਾਂ ਨੇ, ਬਹੁਤ ਕੀਮਤੀ ਸਿੱਖ ਵਿਦਵਾਨਾਂ ਨੇ ਵਿਚਾਰ ਦਿੱਤੇ ਹੈ। ਮੈਂ ਬਤੌਰ ਮੁੱਖ ਸੇਵਾਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਰੀ ਸਿੱਖ ਕੌਮ ਨੂੰ ਹੀ ਨਹੀਂ
सारे संसार दे गुरु नानक नाम लेवा संगत को मैं विश्वास दवानी है कि साडा हर वेले ये ध्यान है कि असी इन्हों किन्ना कु कीमती बना सकीए किन्ना कु कीमती ये चो कौम तक खजाना दे सकीए ये साडा एक बहुत वड्डा जड़ा सोच है ऑलरेडी क्योंकि जिदा सिख रिफ्रैशर जिदा रिफ्रैशर कोर्स शुरू की है असी पहले ही मैं हैड ग्रंथियां नू कह चुकी हैं कि अगे जिस तरह नीले नीले जे बोर्ड लगे लोहे दे बना के वो नहीं सोहनी दिख वाले वधिया जिदा शीशे उत्ते उकर के उन्होंने पूरा फ्रेम करके उदे उसका शॉर्ट इतिहास जड़ा वो जरूर लिखा जाए ता जो जड़ा भी कोई आवे उन्होंने फिर गाइड की लोड़ ना पवे वो उत्थे ही पढ़ के संगत तक सुनेह दे सकन और जिथे कोई लगता कि असी बिना वजह असी कोई कल्पनिक जीयां गल्लां असी करते हैं उन्होंने घट तो घट घटाया जाए गुरद्वारा साहबाना का भी वैसे भी कोशिश तो होएगी क्योंकि जिन्ना असं काम कर सकेंगे असी कोशिश करेंगे असं जल्दी तो जल्दी इनू करिए क्योंकि मेरा ख्याल है कि अज दी विचार जड़ियाँ वो मैं तुम्हें शॉर्ट करके दसियाँ कि किन्ना पॉइंट्स के उत्ते हुई वो तुम दिता कि तुम इतने आप कि मैं आप असी तुसी ते जिहड़ा इह सवाल करना असी आप महसूस करते कि जदों शताब्दी मनाई गई जाती है जदों खालसा सिरजना दिवस मनाया सी ते दुनिया भर के लोगों को पता लग गया सी खालसा दा सरूप की है खालसा दा गौरव इतिहास की है इस तरह जदों 400 साल गुरु ग्रंथ साहिब दा प्रकाश उत्सव मनाया गया सी ते दुनिया विच सुनिया गया सी कि गुरु ग्रंथ साहिब दा फलसफा की है सिद्धांत की है इस तरह जदों 550 साल गुरु नानक साहब जी का इस वेले मनाया गया तो सुल्तानपुर लोधी मैं आप उत्थे 3 महीने रही हाँ जिनी संगत आती सी 90% संगत ने कहा कि सानू अज पता लगा कि गुरु नानक साहब जी ननकाणा साहब तो इत्थे आए सी सानू अज पता लगा कि हट की सेवा इत्थे कीती सी सानू अज पता लगा कि विआह इत्थे होया सी सानू अज पता लगा कि उन्होंने 2 बच्चे जड़े हुए सी वह भी इत्थे पैदा हुए सी सानू अज पता लगा कि उदासियां इत्थों धारण कीतियां सी सो ये समागम करन दा मतलब भी यही हुंदा कि जिहड़ी आवाम है आम लोग है वह जो उत्थे श्रद्धा आउंदे है तो उत्थे आके उन्होंने इतिहास का पता लगता जो असी सुनाने ताइयों असी 12-12, 13-13 दिन ये समागम किए कि कल्ले कल्ले बच्चे तक सुनिया जाए सो ये भी जड़े समागम उलीक रहे हैं घट्टो घट हर थान के उत्ते जिथे वड्डा समागम होना है वह 4 या 5 दिन का समागम होणगे उत्थे बच्चों के भी नौजवानों के बीबिया के सहज पाठ जा कीर्तन गुरमत विचारा हर चीज़ जी की जानी है ता जो 4-5 दिन इतिहास में वक्त वक्त तरीके गाया जा सके और सुनाया जा सके सो मेरा ख्याल है कि ये साढ़े वड्डे भाग है कि असी कोशिश कर रहे हैं कि असी इन समागमों वध तो वध थावां ते कीता जाए और वध तो वध प्रचार की जिते देखो गुरु साहब जी दे नाल गुरु साहब जी का इतिहास उहदी जीवनी कुरबानी तो उसके जड़ी जो उन्होंने बाणी रची है ये 3 चीज़ों का खास ध्यान रखा जाएगा ता जो सुनेहा जिहड़ा हर एक तक जा सके जी एक तो मैं तुम्हें एक दस दिनी है कि मेरी खुशकिस्मती है कि वाहिगुरु ने कृपा की है कि असी शायद मैं ये नहीं कह सकती कि शुरू मैं किया शुरू पहला होया लेकिन साढ़े को ना वैबसाइट चल रही सी ना कोई सॉफ्टवेयर पूरा चल रहा सी ना ही कोई हेल्पलाइन चल रही सी उन्हों असी इस वेले भी मुलाजम असी स्पैशल तौर पर रखे है और मेरा ख्याल है कि हुण साडी वैबसाइट भी जड़ी है वो संगत तक पहुँचेगी साडा सारा पेज दे उत्ते सारे लाइक शुरू हो गए है असी कोशिश करांगे कि नाल नाल श्रोमणी गुरद्वारा प्रबंधक कमेटी का भावें कोई साडा गुरमत का इतिहास है भावें साडी कोई प्रकाशन है भावें साडे कोई हस्पतालां दे कालजां दे स्कूलां दे कोई एक्टिविटी है असी की कर रहे हैं जां वो सारा कुछ जिहड़ा असी तुहानू छेती छेती उपलब्ध करावांगे तां जो तुसी खोलदे आ सारी जिथे क्लिक करो तुहानू पता लग जाएगा कि श्रोमणी गुरद्वारा प्रबंधक कमेटी ने की कुछ किया किसानी अंदोलन की अगली सुनवाई कल हो जाएगी पर एदे कोर्ट ने कहता कि रोक लगाने दे सब तो वड्डी ते गल है कि भारत सरकार नू इन्ना लंबा सोचना ही नहीं सी चाहिदा कि संघर्ष एड्डा लंबा होवे क्योंकि इस संघर्ष ने बहुत वड्डे जिथे जे जद तक इहदी प्राप्ति नहीं हुंदी जद तक असी उहदी फतेह नहीं पाते तो रिजल्ट अजे आना है पर जिहड़े नुकसान हो रहे हैं जिहड़ी अशांति हो रही है जिहड़ियां जानां जा रही ने जिहड़े साडियां परेशानियां पै रही ने जिहड़ा कौम दा एनर्जी टाइम मनी जिहड़ा अजाई जा रहा है मेरा ख्याल है कि भारत सरकार एक बहुत जिहड़ा इन्होंने एक सख्त कदम चुकिया होया
ਇਹਦੀ ਇੱਕ ਜ਼ਿੰਮੇਵਾਰੀ ਬਣਦੀ ਸੀ ਕਿ ਛੇਤੀ ਨੂੰ ਨਿਬੇੜ ਦੇ, ਸਾਨੂੰ ਕਾਨੂੰਨਾਂ ਨੂੰ ਉੱਥੇ ਸੁਪਰੀਮ ਕੋਰਟ ਤੱਕ ਜਾਣ ਦੀ ਲੋੜ ਨਾ ਪੈਂਦੀ। ਕਿਉਂਕਿ ਜਦੋਂ ਪ੍ਰਧਾਨ ਮੰਤਰੀ ਜੀ ਦੇ ਹੱਥ ਵਿੱਚ ਹੀ ਸਭ ਕੁਝ ਹੈਗਾ ਕਿ ਜਿਹੜੀ ਚੀਜ਼ ਉਹ ਖਤਮ ਕਰਕੇ ਲੋਕਾਂ ਨੂੰ ਸ਼ਾਂਤੀ ਦੇ ਸਕਦੇ ਹੈ, ਲੋਕਾਂ ਨੂੰ ਰਾਹਤ ਦੇ ਸਕਦੇ ਹੈ, ਲੋਕਾਂ ਦੀ ਰੀਝ ਪੂਰੀ ਕਰ ਸਕਦੇ ਹੈ, ਲੋਕਾਂ ਨੂੰ ਖੁਸ਼ੀ ਦੇ ਸਕਦੇ ਹੈ, ਤਾਂ ਫਿਰ ਸੁਪਰੀਮ ਕੋਰਟਾਂ ਦੀ ਡੀਕਣ ਦੀ ਕੀ ਲੋੜ? ਇਹ ਤਾਂ ਪ੍ਰਧਾਨ ਮੰਤਰੀ ਜੀ ਆਪ ਹੀ ਐਲਾਨ ਕਰ ਦੇਣ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਦੇਖਦਿਆਂ ਹੋਇਆਂ ਅਸੀਂ ਨਹੀਂ ਚਾਹੁੰਦੇ ਕਿ ਉਹ ਕਾਨੂੰਨ ਥੋਪੇ ਜਾਣ ਜਿਹਨਾਂ ਨੂੰ ਕਿਸਾਨ ਨਹੀਂ ਮਜਬੂਰ ਕਰਦਾ ਜਾਂ ਜਿਹਨੂੰ ਕੋਈ ਲੋਕ ਨਹੀਂ ਮਨਜ਼ੂਰ ਕਰਦੇ, ਉਹ ਲੋਕ ਪੱਖੀ ਜੇ ਨਹੀਂ ਤਾਂ ਉਹਨਾਂ ਨੂੰ ਵਾਪਸ ਲੈ ਲੈਣ। ਇਹ ਤਾਂ ਮੈਂ ਕਹਿੰਦੀ ਸੁਪਰੀਮ ਕੋਰਟ ਦਾ ਨੇ, ਚਲੋ ਉਹ ਤਾਂ ਕਰ ਦੇਣ ਤਾਂ ਬਹੁਤ ਚੰਗੀ ਗੱਲ ਹੈ, ਉਹ ਖਤਮ ਕਰਦੇ ਬਹੁਤ ਚੰਗੀ ਗੱਲ ਹੈ, ਪਰ ਸੁਪਰੀਮ ਕੋਰਟ ਤੱਕ ਜਾਣ ਦੀ ਲੋੜ ਵੀ ਕਿਉਂ? ਅਸੀਂ ਆਪ ਸਾਰੇ ਫੈਸਲੇ ਕਰ ਸਕਦੇ। ਹੁਣ ਅਸੀਂ ਇੱਥੇ ਫੈਸਲਾ ਕਰਨਾ ਵੀ ਸ਼੍ਰੋਮਣੀ ਕਮੇਟੀ ਨੇ, ਅਸੀਂ ਲੋਕਾਂ ਨੂੰ ਕੋਰਟ ਵਿੱਚ ਜਾ ਕੇ ਉਹ ਫੈਸਲਾ ਕਰਨ, ਮੇਰਾ ਖਿਆਲ ਹੈ ਕਿ ਸਾਨੂੰ ਆਪ ਹੀ ਕਰ ਲੈਣੇ ਚਾਹੀਦੇ ਜਿਹੜੇ ਅਸੀਂ ਕਰ ਸਕਦੇ। ਸਾਰੀਆਂ ਬੀਬੀਆਂ ਨੂੰ ਮੇਰੀ ਬੇਨਤੀ ਹੈ ਗੁਰੂ ਨਾਨਕ ਨਾਮ ਲੈ ਸੰਗਤਾਂ ਨੂੰ ਕਿ ਜਿੰਨਾ ਵੀ ਤੁਹਾਡਾ ਇਤਿਹਾਸ ਹੈ ਉਹਨੂੰ ਵੱਧ ਤੋਂ ਵੱਧ ਪੜ੍ਹਨ ਦੀ ਵੀ ਕੋਸ਼ਿਸ਼ ਕਰੋ ਅਤੇ ਉਹਨੂੰ ਅਮਲੀ ਜਾਮਾ ਪਹਿਨਾਉਣ ਲਈ ਉਹਦੀ ਵਿਚਾਰਧਾਰਾ ਨਾਲ ਵੀ ਜੁੜੋ, ਜਿਹੜਾ ਪੰਥ ਪ੍ਰਵਾਨਿਤ ਜਿਹੜਾ ਇਤਿਹਾਸ ਹੈ ਜੋ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਸਾਹਿਬ ਜੀ ਦਾ ਇਤਿਹਾਸ ਦਿੱਤਾ ਜਾਂਦਾ। ਬੀਬੀਆਂ ਨੂੰ ਇਹ ਵੀ ਬੇਨਤੀ ਹੈ ਕਿ ਮਾਤਾ ਭਾਗ ਕੌਰ ਜੀ ਨੇ ਬੜੀ ਵੱਡੀ ਕੁਰਬਾਨੀ ਕੀਤੀ ਸੀ, ਉਹਨਾਂ ਦਾ ਦਿਹਾੜਾ ਆ ਰਿਹਾ 14 ਜਨਵਰੀ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ, 13 ਜਨਵਰੀ ਨੂੰ ਮਾਤਾ ਭਾਗ ਕੌਰ ਜੀ ਨੂੰ ਸਮਰਪਿਤ ਕਰਕੇ ਅਸੀਂ ਇੱਕ ਗੁਰਮਤਿ ਸੰਮੇਲਨ ਕਰਾ ਰਹੇ ਹਾਂ ਅਤੇ ਬੀਬੀਆਂ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਉਹਦੇ 'ਚ ਵੱਧ ਤੋਂ ਵੱਧ ਪਹੁੰਚਣ ਅਤੇ ਉੱਥੇ ਜਾ ਕੇ ਹਾਜ਼ਰੀ ਭਰਨ। ਬਾਕੀ ਗੱਲਾਂ ਦੂਜੇ ਵਾਲੀ ਵੀ ਰਹਿਣ ਜੀ, ਇੱਥੇ ਅਰਦਾਸ ਕਰਾਂਗੇ ਚੜ੍ਹਦੀ ਕਲਾ ਨਾਲ। ਦੇਖੋ ਸਾਡੇ ਸਮਾਗਮ 'ਤੇ ਹਰ ਕੋਈ ਜਿਹੜਾ ਮਨਾਇਆ ਜਾਂਦਾ, ਹਰ ਕੋਈ ਚੀਜ਼ ਜਾਂ ਕੀਤੀ ਜਾਂਦੀ। ਚਲੋ ਇਹੀ ਅੱਜ ਡਿਸਕਸ ਹੋਇਆ, ਜਿੰਨੀ ਗੁਰੂ ਸਾਹਿਬ ਜੀ ਦੀ ਬਾਣੀ ਹੈ ਜਿਸ ਤਰ੍ਹਾਂ 57 ਸਲੋਕ ਅਤੇ 56 ਜੋ ਵੀ ਉਹਨਾਂ ਦੀ ਬਾਣੀ ਹੈ ਗੁਰੂ ਸਾਹਿਬ ਦੀ ਦਰਜ ਹੈ ਉਹਦੇ ਸੰਬੰਧ ਵਿੱਚ ਉਹਨਾਂ ਦੇ ਟਰਾਂਸਲੇਟ ਕਰਾ ਕੇ ਵੀ ਅਤੇ ਉਹਨਾਂ ਬਾਣੀਆਂ ਉਹਨਾਂ ਰਾਗਾਂ ਵਿੱਚ ਬਾਣੀ ਗੁਆ ਕੇ 59 ਸ਼ਬਦ ਅਤੇ ਉਹ ਜਿਹੜੇ ਹੈ ਬਾਣੀ ਗਾਈ ਜਾਵੇ। ਕੀਰਤਨੀ ਜਿਹੜੇ ਕੀਰਤਨੀ ਜਥੇ ਉਹਨਾਂ ਨਾਲ ਮੈਂ ਗੁਰਬਾਣੀ ਕੀਰਤਨ ਵਾਲਿਆਂ ਨਾਲ ਮੈਂ ਲੱਗੀ ਹਾਂ ਮੀਟਿੰਗ ਕਰਨ ਕਿ ਜਿਹੜੇ ਉਹਨਾਂ ਰਾਗਾਂ ਵਿੱਚ ਬੈਸਟ ਢੰਗ ਦੇ ਨਾਲ ਕੀਰਤਨ ਕਰ ਸਕਦੇ ਹੈ ਉਹ ਵੀ ਗੁਆਏ ਜਾਣ ਅਤੇ ਇਹ ਇੱਕ ਮਤਲਬ ਵੀ ਲੋਕਾਂ ਤੱਕ ਪਹੁੰਚਾਇਆ ਜਾਵੇ। ਗੁਰੂ ਸਾਹਿਬ ਜੀ ਦੀ ਸਾਰੀ ਬਾਣੀ ਦਾ ਟੀਕਾ ਕਹਿ ਲਓ ਜਾਂ ਉਹਦਾ ਵਿਚਾਰ ਉਹਦਾ ਕੀ ਕਹੀਦਾ ਅਨੁਵਾਦ ਕਰਕੇ ਅਤੇ ਉਹ ਸੰਗਤ ਤੱਕ ਪਹੁੰਚਾਇਆ ਜਾਵੇ। ਦੇਖੋ ਇਹ ਤਾਂ ਉਹਦੇ ਨਾਲ ਬੇਇਨਸਾਫੀ ਹੈ ਕਿ ਜਿੰਨੀ ਉਹਨੂੰ ਸਜ਼ਾ ਹੋਈ ਸੀ ਉਹ ਤੋਂ ਕਿਤੇ ਗੁਣਾ ਜ਼ਿਆਦਾ ਉਹਨੇ ਭੁਗਤ ਲਈ ਅਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਲੜਾਈ ਲੜ ਰਹੀ ਹੈ, ਅਸੀਂ ਵਕੀਲ ਵੀ ਕੀਤਾ ਹੋਇਆ ਸੁਪਰੀਮ ਕੋਰਟ 'ਚ ਵੀ ਸਾਡਾ ਵਕੀਲ ਜਿਹੜਾ, ਤੁਸੀਂ ਇਹ ਵੇਖੋ ਪੂਰੀ ਫੀਸ ਅਸੀਂ ਦੇ ਰਹੇ ਹਾਂ ਪੂਰੀ ਫੀਸ, ਮੇਰਾ ਖਿਆਲ ਹਰ ਪੇਸ਼ੀ ਦੇ ਉੱਤੇ ਅਸੀਂ 11 ਲੱਖ 13 ਲੱਖ ਰੁਪਈਆ ਅਸੀਂ ਦੇ ਰਹੇ ਹਾਂ। ਅਸੀਂ ਇਸੇ ਲਈ ਲੜਾਈ ਲੜ ਰਹੇ ਹਾਂ ਕਿ ਉਹਦੀ ਬੇਇਨਸਾਫੀ ਜਿਹੜੀ ਹੈ ਉਹ ਇਨਸਾਫ ਛੇਤੀ ਕੀਤਾ ਜਾਵੇ ਤਾਂ ਜੋ ਉਹਦੀ ਜ਼ਿੰਦਗੀ ਬਚ ਸਕੇ। ਫਾਂਸੀ ਦੀ ਸਜ਼ਾ ਮਾਫ਼ ਕਰਕੇ ਉਹਨੂੰ ਜਿਹੜੀ ਉਹਦੀ ਸਜ਼ਾ ਸੀ ਬਣੀ ਉਹ ਤਾਂ ਕਿਤੇ ਗੁਣਾ ਜ਼ਿਆਦਾ ਭੁਗਤ ਲਈ, ਇਸ ਕਰਕੇ ਉਹਨੂੰ ਜਲਦੀ ਰਿਹਾਅ ਕੀਤਾ ਜਾਵੇ। ਬਾਕੀ ਸਿੰਘ ਵੀ ਜਿਹੜੇ ਨੇ ਕਰ ਰਹੇ ਹਾਂ ਜੀ, ਨਹੀਂ 1 ਲੱਖ ਰੁਪਇਆ ਦੇਣ ਦਾ ਦੇ ਰਹੇ ਹਾਂ ਜੀ, ਤਾਂ ਹੋਈਆਂ ਜੀ ਜਿੰਨੇ ਜਾਨਾਂ ਗਵਾ ਬੈਠੇ ਆ ਉਹਨਾਂ ਨੂੰ ਅਸੀਂ ਦੇ ਦਿੱਤੇ, 55 ਚਲੇ ਗਏ ਜੀ, ਜ਼ਖਮੀਆਂ ਨੂੰ ਵੀ ਦਿੱਤੇ ਆ ਜੀ 20-20 ਹਜ਼ਾਰ, 50-50 ਹਜ਼ਾਰ ਰੁਪਇਆ ਉਹਨਾਂ ਨੂੰ ਵੀ ਦਿੱਤਾ ਜਿੱਥੇ ਜਿੱਥੇ ਦਾ ਕੋਈ ਜਿੰਨਾ ਕੋਈ ਦੀ ਸੱਟ ਸੀ। ਅੰਮ੍ਰਿਤਸਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਖਾਸ ਰਿਪੋਰਟ।